ਫਗਵਾੜਾ ਵਿਖੇ ਸੰਵਿਧਾਨ ਚੌਂਕ ਨੂੰ ਲੈ ਕੇ ਚੱਲੀ ਗੋਲੀ ਤੋਂ ਬਾਅਦ ਦਲਿਤਾਂ ਤੇ ਨਾਜਾਇਜ਼ ਪਰਚੇ ਕੀਤੇ ਗਏ ਹਨ ਉਸਦੇ ਵਿਰੋਧ ਵਿੱਚ ਅੰਬੇਡਕਰ ਫੋਰਸ ਰਜਿਸਟਰ ਪੰਜਾਬ ਵੱਲੋਂ ਜੋ ਫਿਲੌਰ ਵਿਖੇ ਡੀਐਸਪੀ ਦਫ਼ਤਰ ਨੇੜੇ ਭੁੱਖ ਹੜਤਾਲ ਰੱਖੀ ਗਈ ਹੈ। ਰਣਜੀਤ ਪਵਾਰ ਵੱਲੋਂ ਡੀਐਸਪੀ ਦਫ਼ਤਰ ਸਾਹਮਣੇ ਸ਼ਿਵ ਸੈਨਾ ਤੇ ਮੋਦੀ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਰਣਜੀਤ ਪਵਾਰ ਨੇ ਕਿਹਾ ਕਿ ਜੋ ਦਲਿਤਾਂ ਦੇ ਝੂਠੇ ਪਰਚੇ ਦਰਜ ਕੀਤੇ ਗਏ ਹਨ ਉਹ ਵਾਪਸ ਲਏ ਜਾਂਦੇ। ਸਥਿਤੀ ਉਸ ਵੇਲੇ ਤਣਾਅਪੂਰਨ ਹੋ ਗਈ ਜਦੋਂ ਲਖਬੀਰ ਟੂਰਾ ਦੀ ਹਾਲਤ ਖਰਾਬ ਹੋ ਗਈ ਜਿਸ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਜਿਸ ਦਾ ਹਾਲ ਪੁੱਛਣ ਲਈ ਤਹਿਸੀਲਦਾਰ ਫਿਰੌਜ਼ ਤਪਨ ਪਨੌੜ ਪਹੁੰਚੇ ਸਨ। ਸ਼ਿਵ ਸੈਨਾ ਤੇ ਮੋਦੀ ਦਾ ਪੁਤਲਾ ਫੂਕਿਆ ਹੈ ਤਾਂ ਕਿ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਦਲਿਤ ਸਮਾਜ ਸੁੱਤਾ ਨਹੀਂ। ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਜੋ ਸੰਵਿਧਾਨ ਚੌਂਕ ਹੈ ਉਸ ਨੂੰ ਸਰਕਾਰ ਸਾਨੂੰ ਜਲਦ ਤੋਂ ਜਲਦ ਬਣਾ ਕੇ ਦੇਵੇ ਅਤੇ ਜੋ ਗੁੰਡਾਗਰਦੀ ਜਿਨ੍ਹਾਂ ਨੇ ਕੀਤੀ ਉਹਨਾਂ ਦੇ ਪਰਚੇ ਕੀਤੇ ਜਾਣ ਅਤੇ ਜੋ ਇਸ ਦੇ ਵਿੱਚ ਮੁਲਾਜ਼ਮ ਪੁਲਿਸ ਮੁਲਾਜ਼ਮ ਇਸ ਦੇ ਵਿੱਚ ਸੀ ਜਿਨ੍ਹਾਂ ਦੀ ਸ਼ਹਿ ਸੀ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ। ਜੇਕਰ ਸਰਕਾਰ ਇਸ ਤਰ੍ਹਾਂ ਨਹੀਂ ਕਰਦੀ ਤਾਂ ਇਹੋ ਜਿਹੀਆਂ ਭੁੱਖ ਹੜਤਾਲਾਂ ਸੀ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਆਪਣੇ ਸਾਥੀਆਂ ਨੂੰ ਚੈਨ ਸਿਸਟਮ ਦੇ ਨਾਲ ਬਿਠਾ ਦੇਵਾਂਗੇ ਜੋ ਸਰਕਾਰ ਦੇ ਲਈ ਇੱਕ ਬਹੁਤ ਹੀ ਭਾਰੀ ਸਰਕਾਰ ਨੂੰ ਪਵੇਗੀ।